देख ला भीषण बिहारी नहीं है तो ला लिए कहना सी ला। अच्छा जी सर्दियों की नवी सब्जी हर एक का पसंद साग ज मुक्तसर करांगे क्योंकि बहुत ज्यादा बोरिंग ना हो ब्लॉग ते कुछ भैन भरावां दे कल दे बहुत ज्यादा कमेंट सीगे कि तुसीं जिहड़ा नवां घर बनाया बहुत मेहनत नाल बणदा घर इन्हें बारे भी सारा शेयर करांगे बारे भी शेयर करांगे बाकी सब्जियां दा कल दा बहुत भैन भरावां दे कमेंट आए थे कि कितने बना जगह बनानी चाहिए कितने नहीं बनानी चाहिए तो नाले मैं अज गया शहर तो हने हने शहरों आया तो बच्चों वास्ते कुछ शैवान लैके आया कुछ चीज़ा लैके आया बच्चे बहुत ज़्यादा खुश है तो अज अपने भैन भरावान शैवान शेयर करते हैं नाले जो भी शाम की रूटीन होगी तोड़ ताई अपने भैन भरावान शेयर करांगे तो आ जाओ हूँ करते हैं क्या जगह सी तो भैन भरावान ने कहा जी इतने कंध में सलाब चढ़ूगी तुसीं इवें करो इत्थे ना बनाओ क्योंकि घर बहुत मुश्किल बनते हैं तो इस करके असी हुण देखते हैं सोचते हैं सारे भैन भरावां ने सानूं भी परेशान कर दिता बाहर जिहड़ी जगह आ बाहर जगह मतलब कि सेफ्टी नहीं है सेफ नहीं है क्योंकि उत्थे कोई चीज़ का भी हमला हो सकता क्योंकि असी इस घर शिफ्ट तो है नहीं तो अच्छा सोचते हैं इस बारे भी तो बाकी अज मैं गया सी शहर शहर लिया सीगा बच्चों दीआं चीज़ियां ते बाकी वो भी शेयर कर दें होर शेयर दी भी ते आ केले ते मैं केले केले सब तो ज्यादा यानी के अपने आप तो बाहर हुए क्योंकि छापर दे विच सी काफ़ी सारा सफर से ना छापर दे विच ही काम खराब हो गया उन्होंने तो इस करके असीं उन्होंने कढ लिया ते बाकी चीजा जड़िया कलर ही ब्लैक होया कवर दा ओदी ते खैर हां केले खाने सही ते होर दूसरी केड़ी शेयर सी आ लेके आया अनार दाना अच्छा जी आ माशाल्लाह अनार आ लेके आया अनार ते अनार मैं लेके आया सीगा क्योंकि ये बहुत ज्यादा महंगे है इस ते अनार दूसरे पासे आ जड़िया अजकल नवे पापड़ जे चले माशाल्लाह आ देख लो जी भी बहुत प्यारे इधर है केले केले का हालात मैं अगर पहले दस्या भी बहुत बुरा होया बहुत मंदा हालात है चलो जी पिछले तुसी चीजी खा लो चलो जी खा लो जिन जिन खाने जिहड़ी जिहड़ी शै खानी केले खा लियो मैं भी वेखां चाह के आ जड़ियां पापड़ियां सब्जी गोभी सी कट के घर रख के गोभी सी मूलियां सी अनार कट्टन वास्ते ना छुरी लै आवां क्योंकि सारे उधर बैठे छुरी वास्ते मैं जाना पैना पुराने घर सो इत्थे साड़ी छुरी पई आ देख लो जी छुरी ते फिर चलते हैं जाके अनार देखते हैं भी किदां दे दाने निकलदे विच्चों कहिंदा तां सीगे बड़े वधिया अनार आ कंधारी अनार कहिंदा सी कंधारी अनार आ ते इक कट के चैक करिए चलो अच्छा दे पापा लगे अनार खोलन देखते हैं कि मैं खोल दे पता नहीं खोलना क्या है ये वही सामने आ रहा है मैं वो खोलन लगे सी नारियल नारियल खोलन लगे देख ला भीषण भी आ रही देखो नहीं है तो लाल ही कहना सी लाल निकलूगा नहीं कलर कई हल्का भी हुंदा विच हल्का गुलाबी जा भी लेकिन खाया पता लगदा ना भी मीठा या खट्टा चलो अब मैं कर दूंगा आ छिलके चोक दे उधर
ਕਿਵੇਂ ਮਿੱਠੇ ਮਿੱਠੇ ਹੈ ਮਿੱਠੇ ਹੂੰ ਹੈ ਪਾਣੀ ਮਜ਼ੇਦਾਰ ਮਜ਼ੇਦਾਰ ਹੈ ਪਾਣੀ ਵਰਗੇ ਪਾਣੀ ਉਹਦੇ ਵਿੱਚੋਂ ਉੱਤੋਂ ਉਹ ਜੋ ਲੱਗਦਾ ਪਾਣੀ ਵਾਂਗੂ ਐਵੇਂ ਮੈਂ ਪਾਣੀ ਖਾਈਦਾ ਪਾਣੀ ਖਾਈਦਾ ਚਲੋ ਅੱਛਾ ਨਿਆਣੇ ਖੁਸ਼ ਹੋ ਗਏ ਸਭ ਕੁਛ ਹੀ ਆ ਬਾਕੀ ਅਨਾਰ ਬਹੁਤ ਮਹਿੰਗਾ ਅੱਛਾ ਇਹਨੂੰ ਛਿਲਕੇ ਨੂੰ ਸਾਂਭ ਕੇ ਰੱਖਾਂਗੇ ਇਹਨੂੰ ਬਣਾਵਾਂਗੇ ਇਹਦੀ ਉਹ ਇਹਨੂੰ ਪਾਵਾਂਗੇ ਫੱਕੀ ਦੇ ਵਿੱਚ ਫੱਕੀ ਮੈਦੇ ਦੀ ਫੱਕੀ ਬਣਦੀ ਇਹਦੇ ਨਾਲ ਇਹਨੂੰ ਉਹਦੇ 'ਚ ਪਾਵਾਂਗੇ ਸਾਂਭ ਕੇ ਰੱਖਦੇ ਹਾਂ ਨਹੀਂ ਮਿੱਠੇ ਮਿੱਠੇ ਖੱਟੇ ਨਹੀਂ ਮਾਸ਼ਾਅੱਲਾ ਬਹੁਤ ਹੀ ਪਿਆਰੇ ਦਾਣੇ ਆ ਮਾਸ਼ਾਅੱਲਾ ਤਾਜ਼ਾ ਫਰੈਸ਼ ਆ ਬਿਲਕੁਲ ਚਲੋ ਜੀ ਮਿੱਠੂ ਤੁਸੀਂ ਤਾਂ ਖਾਓ ਮਸੀ ਮਸੀ ਅਨਾਰ ਨੂੰ ਪੈਕਟ 'ਚੋਂ ਕੱਢਿਆ ਬਹੁਤ ਪੈਕਿੰਗ ਲੱਗੀ ਸੀ ਬਹੁਤ ਸੁੱਤੀ ਪੈਕਿੰਗ ਲੱਗੀ ਸੀਗੀ ਅਤੇ ਹੁਣ ਅਨਾਰ ਮੈਂ ਵੀ ਟੈਸਟ ਕਰ ਲਵਾਂ ਕਿ ਕਿੱਦਾਂ ਨਾ ਨਹੀਂ ਅੱਛਾ ਵੈਸੇ ਮਿੱਠਾ ਕਈ ਖੱਟੇ ਨਿਕਲਦੇ ਹੁੰਦੇ ਵਾਕਈ ਅਜੇ ਮਿੱਠਾ ਜ਼ਰਾ ਨਹੀਂ ਖੱਟਾ ਅਜ਼ਾਨ ਵੀ ਹੋਣ ਲੱਗ ਗਈ ਅੱਛਾ ਜੀ ਸਾਰਾ ਬੱਚਿਆਂ ਨੂੰ ਇੰਜੋਏ ਕਰਵਾਇਆ ਅਤੇ ਹੁਣ ਮਾਸ਼ਾਅੱਲਾ ਦੋ ਕੇਲੇ ਦੋ ਅਨਾਰ ਉਸ ਚੀਜ਼ ਦੀ ਪਈ ਇਹਨਾਂ ਦੀ ਸਾਹਮਣੀਆਂ ਰੱਖਦੀਆਂ ਜਾ ਆ ਫਿਰ ਖਾ ਲਵਾਂਗੇ ਸ਼ਾਮ ਦੀ ਰੋਟੀ ਦੇ ਉੱਤੇ ਟਾਈਮ ਹੁੰਦਾ ਪਿਆ ਚੱਲ ਕੇ ਬਣਾਉਂਦੇ ਹਾਂ ਸਬਜ਼ੀ ਸਬਜ਼ੀ ਅੱਜ ਮੈਂ ਲੈ ਕੇ ਆਇਆ ਸੀਗਾ ਗੋਭੀ ਆਲੂ ਗੋਭੀ ਬਣਾਵਾਂਗੇ ਅੱਜ ਅਤੇ ਸਵੇਰੇ ਲਾਵਾਂਗੇ ਇਨਸ਼ਾਅੱਲਾ ਰੋਟੀਆਂ 'ਚ ਗੋਭੀ ਦੇ ਪਰਾਂਠੇ ਸ਼ੂਗਰ ਬਣਾਵਾਂਗੇ ਅਤੇ ਹੁਣ ਹੁਣ ਮੈਂ ਆਪਣਾ ਮਾਲਸ ਬਾਬ ਕੋਲ ਬਣਾਉਂਦੀ ਹਾਂ ਸਬਜ਼ੀ ਟੋਕਰੀ ਨੂੰ ਵਿਹਲਾ ਕਰ ਦਿੰਦੀ ਅਜ਼ਾਨ ਹੋਣ ਲੱਗੀ ਹੈ ਸਰ ਜੀ ਇਹ ਸਬਜ਼ੀ ਰਹਿ ਗਈ ਸੀਗੀ ਮੈਂ ਕਿਹਾ ਸਬਜ਼ੀ ਬਣਾਉਂਦੇ ਹਾਂ ਖੁਦ ਜੀ ਟਾਈਮ ਹੋਣ ਡਿਆ ਸ਼ਾਮ ਦਾ ਅਤੇ ਬਣਾਉਂਦੇ ਹਾਂ ਗੋਭੀ ਆਲੂ ਤਾਂ ਹੁਣ ਹੈ ਕੋਈ ਨਹੀਂ ਆਲੂ ਹੈ ਨਹੀਂ ਮੈਂ ਤਾਂ ਕਿਹਾ ਪਏ ਦੂਸਰੇ ਘਰ ਪਰਸੋਂ ਆਲੂ ਕਾ ਅਸੀਂ ਛੋਰਵਾ ਬਣਾ ਲਿਆ ਛੋਰਵਾ ਬਣਾ ਲਿਆ ਸੀਗਾ ਅੱਛਾ ਚਲੋ ਕੋਈ ਨਹੀਂ ਖੈਰ ਚੱਲੇ ਅੱਜ ਕੀ ਇਹ ਨਾ ਇਕੱਲੀ ਗੋਭੀ ਚੱਲੇ ਹਾਂ ਅਤੇ ਜੀ ਬਾਕੀ ਫਰੂਟ ਚੁੱਕਿਆ ਇੱਥੇ ਰੱਖ ਦਿੰਦੀ ਹਾਂ ਠੰਡਾ ਰਹੂਗਾ ਨਾਲੇ ਬਾਹਰ ਤਰੇਲ ਦੇ ਵਿੱਚ ਫਿਰ ਸਵੇਰੇ ਅੱਲਾ ਖੈਰ ਕਰੇ ਫਸਟ ਟਾਈਮ ਇਹਨੂੰ ਦੇਵਾਂਗੇ ਕੱਢ ਕੇ ਹੁਣ ਮੈਂ ਰਾਤ ਤੱਕ ਮੈਂ ਲੱਗੀ ਹਾਂ ਸਬਜ਼ੀ ਕੱਟਣ ਗੋਭੀ ਸ਼ਾਮ ਦਾ ਟਾਈਮ ਹੋ ਗਿਆ ਅਤੇ ਸੁਮੇਰਾ ਇੱਧਰ ਬਣਾਉਣ ਲੱਗੀ ਹੈ ਸਬ ਚਾਏ ਮੈਂ ਕਿਹਾ ਚਾਏ ਬਣਾ ਕੇ ਕੁਝ ਦੇ ਦੇਈਏ ਇਹਨਾਂ ਨੂੰ ਕਿ ਸਫ਼ਰ ਤੋਂ ਆਏ ਇਹਨਾਂ ਦੀ ਥਕਾਵਟ ਐਵੇਂ ਮੱਠੀ ਨਹੀਂ ਹੋਣੀ ਜਦੋਂ ਤੱਕ ਚਾਏ ਨਾ ਪੀਤੀ ਸ਼ਾਮ ਦਾ ਟਾਈਮ ਹੋ ਗਿਆ ਦੇਖ ਲਓ ਜੀ ਬੱਦਲ ਬਹੁਤ ਜ਼ਿਆਦਾ ਆਇਆ ਹੋਇਆ ਅਤੇ ਅਸੀਂ ਕਹਿੰਦੇ ਹਾਂ ਅੱਲਾ ਪਾਕ ਬਾਰਿਸ਼ ਦੇ ਦੇਵੇ ਨਾ ਥੋੜ੍ਹੀ ਜਿਹੀ ਅਤੇ ਮੌਸਮ ਜਿਹੜਾ ਨਾ ਬਹੁਤ ਪਿਆਰਾ ਹੋ ਜਾਊਗਾ ਅਤੇ ਇੱਧਰ ਦੇਖ ਲਓ ਸ਼ਾਮ ਦੇ ਟਾਈਮ ਕੱਪੜੇ ਧੋ ਪੈਂਦੇ ਅਤੇ ਗੱਲ ਇਹ ਆ ਕਿ ਆਹ ਦੇਖ ਲਓ ਇੱਦਾਂ ਅਸੀਂ ਅੱਗੇ ਡਰਮ ਲਾਏ ਆ ਅਤੇ ਆਹ ਜਿਹੜਾ ਹੁਣ ਨਿਜ਼ਾਮ ਆ ਨਾ ਸਾਡੀ ਸ਼ਾਮ ਪੈ ਗਈ ਹੈ ਬਿਲਕੁਲ ਹਨੇਰਾ ਹੋ ਗਿਆ ਅਤੇ ਅਸੀਂ ਰੋਟੀ ਪਾਣੀ ਖਾ ਲਿਆ ਮਾਸ਼ਾਅੱਲਾ ਸਾਗ ਆਇਆ ਸੀ ਅੰਮੀ ਘਰੋਂ ਅਤੇ ਅੱਜ ਦੇਖ ਲਓ ਜੀ ਪਹਿਲੀ ਵਾਰੀ ਅਸੀਂ ਇੰਜੋਏ ਕਰ ਲਿਆ ਕੱਲ੍ਹ ਹੁਣ ਨਾ ਦਿਹਾੜੀ ਦੋ ਖਲੋ ਕੇ ਨਾ ਅਸੀਂ ਬਣਾਵਾਂਗੇ ਸਾਗ ਨਾਲੇ ਆਪਣੇ ਭੈਣਾਂ ਭਰਾਵਾਂ ਨਾਲ ਵੀ ਸ਼ੇਅਰ ਕਰਾਂਗੇ ਕਿਉਂ ਅੱਛਾ ਜੀ ਆਹ ਦੇਖ ਲਓ ਬੱਚੇ ਰੋਟੀ ਖਾ ਕੇ ਉਦੋਂ ਚਲੇ ਗਏ ਇੰਨੀ ਕੁ ਲਾਈਟ ਆ ਸਾਡੇ ਕੋਲ ਆਹ ਦੇਖ ਲਓ ਜੀ ਅਤੇ ਬਾਕੀ ਉੱਧਰ ਲਾਈਟਾਂ ਅਸੀਂ ਲਾਈਆਂ ਨੇ ਕਾਫੀ ਜ਼ਿਆਦਾ ਅਤੇ ਉਹਦੀ ਉੱਧਰ ਵੀ ਮੈਂ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰਕੇ ਆਉਣਾ ਅਤੇ ਇੱਧਰੋਂ ਦਰਵਾਜ਼ਾ ਖੋਲ੍ਹ ਕੇ ਮੈਂ ਲਾਈਟਾਂ ਚੈੱਕ ਕਰਾਉਂਦਾ ਇੱਕ ਵਾਰੀ ਲਾਈਟਾਂ ਕਿੱਦਾਂ ਇੱਧਰ ਆਹ ਲਾਈਟਾਂ ਲੱਗੀਆਂ ਨਿੱਕੀਆਂ ਨਿੱਕੀਆਂ ਅਤੇ ਇਹਦੀ ਰੋਸ਼ਨੀ ਮੈਂ ਦਿਖਾਉਂਦਾ ਇੱਕ ਵਾਰੀ ਲਾਈਟ ਬੰਦ ਕਰ ਅੱਛਾ ਜੀ ਆਹ ਦੇਖ ਲਈਆਂ ਇਹ ਤੁਸੀਂ ਲਾਈਟਾਂ ਅਤੇ ਹੁਣ ਚੱਲਦੇ ਉਸੇ ਪਾਸੇ ਹੀ ਅਤੇ ਉਸ ਪਾਸੇ ਸਿਰਫ ਅਸੀਂ ਇੱਕ ਲਾਈਟ ਲਾਈ ਆ ਉਹ ਜਿਹੜੀ ਉਹ ਬਸ ਇੰਨਾ ਕੁ ਯਾਨੀ ਕਿ ਮੋਬਾਈਲ ਦੀ ਲਾਈਟ ਵੀ ਮੈਂ ਬਾਲੀ ਆ ਅਤੇ ਉਹ ਲਾਈਟ ਵੀ ਚੱਲਦੀ ਤਦ ਇੰਨੀ ਕੁ ਸਾਰੀ ਲੋ ਹੈਗੀ ਉਹ ਅਸੀਂ ਚੁੱਲ੍ਹਾ ਰੱਖਿਆ ਉੱਥੇ ਅਤੇ ਸਾਡਾ ਸਾਰਾ ਨਿਜ਼ਾਮ ਸਿੱਧਾ ਸਾਦਾ ਸਾਦਾ ਤਰੀਕੇ ਨਾਲ ਅਤੇ ਨਾ ਆਈ ਡੀ ਸਰ
लाइट लगी असी इतने बिस्तरा कर लिया अंदर देख लो चार्ज फिर नेरा ही होंगे कोई नहीं बस एवं थोड़ा बहुत लो होंगी इस लाइट की इस लाइट ने तो मंजी भी नहीं दिसती बहर ओ असी सारा काम बहर कर दे देख लो जी नेरे दे विच असी सारा काम ही करीदा इंजॉय भी करीदा शाम नूं।